ਬੋਬ ਨੇ ਚੁੰਮੇ ਅਫਰੀਕੀ ਨੇਤਾਵਾਂ ਦੇ ਪੈਰ। ਪੋਪ ਫ੍ਰਾਂਸਿਸ ਨੇ ਦੱਖਣੀ ਸੁਡਾਨ ਦੀ ਸ਼ਾਂਤੀ ਪ੍ਰਕਿਰਿਆ ਨੂੰ ਵਧਾਵਾ ਦੇਣ ਲਈ ਨਿਮਰਤਾ ਦੀ ਬੇਮਿਸਾਲ ਉਦਾਹਰਣ ਪੇਸ਼ ਕੀਤੀ ਹੈ। ਪੋਪ ਨੇ ਅਫਰੀਕੀ ਦੇਸ਼ ਦੇ ਵਿਰੋਧੀ ਨੇਤਾਵਾਂ ਦੇ ਪੈਰ ਛੂਹੇ ਅਤੇ ਉਹਨਾਂ ਨੂੰ ਚੁੰਮਿਆ। ਅਫਰੀਕੀ ਨੇਤਾਵਾਂ ਲਈ ਵੈਟੀਕਨ ਵਿੱਚ ਆਯੋਜਿਤ ਦੋ ਦਿਨੀ ਪ੍ਰੋਗਰਾਮ ਵਿੱਚ ਵੀਰਵਾਰ ਨੂੰ ਪੋਪ ਨੇ ਦੱਖਣੀ ਸੁਡਾਨ ਦੇ ਰਾਸ਼ਟਰਪਤੀ ਅਤੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਵੱਧਦੇ ਸੰਕਟ ਦੇ ਬਾਵਜੂਦ ਸ਼ਾਂਤੀ ਸਮਝੌਤੇ ਦੇ ਨਾਲ ਅੱਗੇ ਵਧਣ ਲਈ ਕਿਹਾ। ਇਸ ਤੋਂ ਬਾਅਦ ਉਹ ਗੋਡਿਆਂ ਭਾਰ ਬੈਠ ਗਏ ਅਤੇ ਇੱਕ ਇੱਕ ਕਰਕੇ ਨੇਤਾਵਾਂ ਦੇ ਪੈਰਾਂ ਨੂੰ ਚੁੰਮਿਆ।